जोगा सर नहीं किसे ने बन जाना, जोगा सर नहीं सर नहीं किसे ने बन जाना, घर घर पुत जम दे जोगिया जोगिया, पहुंच स्कूल चलिया भी टाइम हो गया। अपनी मास्टरी कर लाला, मोटरसाइकिल का खर्चा भी कढ़ना हुंदा कि नहीं, राज आउंदे आउंदे पिंडा चो दुध चुकना हुंदा, मेरा की जांदा, नाले जवाकां दे मां प्यो ना सांझ कढ लई दी आ साहब जे नाल ही। लै तू पंजाबी ना मिल टप्पी होया फिरदा, ओ तैनू तां हिसाब पढ़ाउणा चाहीदा जोगिया। ओए आ ड्रम पासे रख्या करो, वेले किसे थां दे जान दे नहीं रोकी बदमाश नू। मैं तो क्या हाडी माझी छड़ मारती है, आ होर भी डंगर खुले फिरते। मास्टर जी अपने पिंड च नवी वैलिया की पनीरी उगरी है, कोई नी आ जान दे जेल चो जेले बदमाश नू, खुट्टा च वार दू खुट्टा च। छड़ यार मास्टर जी ने गल तुरी पई। गल तो हम फिर तुरद्या तुरद्या तुरदी होंगी के आओ वे, मैं बिल का जूस कढ़ा के लिया मैडम वास्ते, आ जा तकड़ा रहे जी। तेरी लोड़ होवे मैनू दसी, तेरी लोड़ नू मैं 64 सालां दा सरबाला बनाउणा अपने ब्याह च, जिथे बाकी भंगड़ा पाउणगे उथे तू वी पा लई। चंगा लाला मेरी ढोलिया तो आ छड़ी शाम नू लै जूंगा। चंगा बै जी। सस्ती गल मास्टर जी। ओ सौरिया सर जी कह लिया कर, लगदा मास्टर जी दा फड़ बिल दा जूस। शुक्रिया मास्टर जी। कौन तो लपेड़ी ना खाली मेरे को, तेरे हाथ नहीं लिया ये पतंदरा, हरमन मैडम हाथ लिया मैं। तू तो बाद च डोलू धो मांज के तो इतने टंगना बस। ओके वैसे हरमन मैडम आई नहीं अजे? हाले नहीं जी आई। आवे भी कितना, ये तो कमलिया दिलों दिलों की राह होंगी है। बिल्कुल मास्टर जी। जब तीन सर जोगा सिंह स्कूल के गेट से खलो के सदर की डोरी ना खिचे, हरमन मैडम घरों किवें तुरे? आवे ए आ सर जोगा सिंह ने मारिया पहला तुणका। आओ घरे बैठे हरमन मैडम नू आ गई चुन चुनी, ते आ हरमन मैडम दे कदम अपने आप तुर पे अपनी स्कूटरी वल। आ मैडम ने पोले जे अंगूठे नाल मारी है स्कूटरी नू सेल्फ, पर टीट स्कूटरियां ने मासूम सेल्फां नू कित्थे मानदियां ने? ए नहीं मानदियां। ए ते फिर मैडम हरमन ने सर जोगा सिंह नू याद करके आ मारी है स्कूटरी दिखे। सुनी कि नहीं कर कर आ मैडम निकली घरों, बालिया भोली वेली नू मगर। आओ वे हवा दे बुलियां दे नाल गाउंदी पैगी स्कूल दे राह। वे मैनू खिच लै बैरिया, खिच लै चबारे विच बाह फाड़ के, वे मैनू खिच लै मास्टरा। मास्टर जी शिंदी मैनू तूस तूस कहंदा। होर सौरिया तेनू मलाई चाप कवे चपेड़ ना खाली मेरे कोलों, दौड़ जा तू। आलो लंघी हरमन मैडम। हुण तू खा लैणी मेरे कोलों, अन्ना होया उहनू पता लग गया, तेनू नहीं पता लगा हरमन मैडम लंघ गई। मैं करा मास्टर जी नजारा ही अन्ना आउंदा है, मेरियां ते अपनियां अखां बंद हो गईआं। देख इश्क च अन्ना मैं होया फिरना ते अन्नी इहने पाई इक छड्डा तेरे कन्न ते। गुड मॉर्निंग, गुड मॉर्निंग भाई, गुड मॉर्निंग। गुड मॉर्निंग मास्टर जी। गुड मॉर्निंग जी। आज बच्चे जमा पूरे आए ने? दुनिया दे तां पूरे ही है जी, बस अपने दो तीन होने वाले रहिंदे आ। हां जी मेरे कहना मतलब दो तीन ही कट लगते मैनू, बाकी तो क्लास पूरी लगन डई है। हां जी चाह मंगवावा सर? ना ना दफा करो चाह नू, मैं ताडे वास्ते ताजा बिल दा जूस कढ़ा के लिया। अच्छा जी। हां जी पढ़ो तुही। अब लिया भी आइटम पेश कर सुरेश कुमार।
राजू जा के पोली मैडम नू बुला के लिया, जूस पी लूगी। नहीं नहीं पोली मैडम ने की करना, दसो पक्की वेले दा जूस है ते कच्चे स्टार नू जरूर पियाना दसो। कोई ना, पी लूगी। ओ क्यारियां चो ना लंघ, मैं लपड़ मारना आन के तेरे बाहर दी लंघ। मास्टर जी प्यार नाल ते किसी भी बंदे नू वास्ते कर लो। अच्छा जी, असि ते आप चाहने आ सानू कोई प्यार नाल वास्ते कर ले, साडा वास ही नहीं चलदा ते। हां जी सर। मैं क्या जूस आ गया ते तुसीं पियो। ससुरकाल मास्टर जी, आ जूस मिलदा या? हां जी, वैसे बाजारों भी मिलदा या। ताजा कड़वाया लगदा। पियो मास्टर जी, माड़ा जिहा नींबू पवा दिंदे। बीबा उस सामने बूटे लगे नींबूआं दे, जिहड़े साइज़ दा चाहिए जाके तोड़ लिया उथों। ओ नींबू ओ ता जी कच्चे ने। ते तू भी पक्की नहीं होई अजे, वैसे दो परमानेंट बंदे जदों गल कर रहे हो ना ते टेंपरेरी बंदा विच बोलदा वैसे ही बुरा लगदा। ਤੁਸੀਂ ਪੀਓ ਜੀ, ਚਲੋ ਛਕੋ ਤੁਸੀਂ। ਉਹ ਜ਼ਿਆਦਾ ਸਿੰਘ ਨਾ ਫਸਾਇਆ ਕਰੋ ਭੋਲੀ ਨਾ, ਸਰਪੰਚਣੀ ਦੀ ਪੋਤਰੀ ਆ ਉਹ। ਹੋਊਗੀ ਸਰਪੰਚਣੀ ਦੀ ਪੋਤਰੀ, ਅਸੀਂ ਵੀ ਸਰਕਾਰੀ ਮੁਲਾਜ਼ਮ ਆ, ਸਾਡੇ ਅੱਗੇ ਕਿਹੜਾ ਖੰਘ ਜੂ। ਫਿਰ ਮਾਸਟਰ ਕੀ ਕਹਿੰਦੇ ਤੂੰ? ਕਹਿਣਾ ਤਾਂ ਕੀ ਹੈ ਬੇਬੇ ਜੀ, ਦਰਅਸਲ ਜ਼ਮਾਨਾ ਨਹੀਂ ਜਾਏਗਾ ਕੁੜੀਆਂ ਘਰੋਂ ਬਾਹਰ ਕੱਲਣ ਦਾ। ਮੈਂ ਕਹਿੰਦਾ ਢੱਠੇ ਖੂਹ 'ਚ ਪਈਆਂ ਨੌਕਰੀਆਂ, ਆਪਣੀਆਂ ਕੁੜੀਆਂ ਤਾਂ ਘਰੇ ਚੰਗੀਆਂ ਬਸ। ਕਾਹਤੋਂ ਵੇ, ਆ ਕੀ ਕਹੀ ਜਾਂਦਾ ਤੂੰ? ਕੀ ਦੱਸੀਏ ਹੁਣ, ਵੇਖੋ ਮੈਂ ਗੱਲ ਕਰਨਾ ਆਪਣੀ ਭੋਲੀ ਦੀ। ਵੇਖੋ ਮੇਰੀਆਂ ਤੇ ਨਿੱਕੀਆਂ ਭੈਣਾਂ ਅਰਗੀ ਏ, ਪਰ ਜ਼ਮਾਨੇ ਦੀ ਅੱਖ ਬੜੀ ਮੈਲੀ ਏ ਭੈਣੇ, ਕੀ ਦੱਸੀਏ। ਮਜ਼ਾਰ ਹੈ ਪਿੰਡ 'ਚ ਕੋਈ ਮੇਰੀ ਪੋਤੀ ਕੰਨੀ ਝਾਕ ਵੀ ਜਾਵੇ? ਕੀ ਦੱਸੀਏ ਹੁਣ, ਆਉਂਦੇ ਨਾ ਵੀ ਢੱਕੀ ਰਿੱਝੇ ਤੇ ਕੋਈ ਨਾ ਬੁੱਝੇ। ਪਟਵਾਰੀ ਨਹੀਂ ਆਇਆ ਜਿਹੜਾ ਪਟਵਾਰ ਖਾਨੇ 'ਚ ਨਵਾਂ ਬੁਰਛਾ ਜਿਹਾ ਗੋਲ ਮੁੱਛਾਂ ਵਾਲਾ, ਮਾੜੀ ਅੱਖ ਰੱਖਦਾ ਆਪਣੀ ਭੋਲੀ ਤੇ, ਚਿੱਠੀਆਂ ਲਿਖ ਲਿਖ ਕੱਲਦਾ ਜੀ ਉਹਨੂੰ। ਇਹ ਤਾਂ ਕੁਦਰਤੀ ਇੱਕ ਚਿੱਠੀ ਮੇਰੇ ਹੱਥ ਲੱਗ ਗਈ ਤੇ ਮੈਂ ਸਿੱਧਾ ਹੀ ਲੈ ਕੇ ਤੁਹਾਡੇ ਕੋਲ ਆ ਗਿਆ, ਪਿੰਡ 'ਚ ਨਹੀਂ ਕਿਸੇ ਨਾਲ ਗੱਲ ਕੀਤੀ ਮੈਂ। ਆਪੇ ਪੜ੍ਹ ਲਓ ਤੁਸੀਂ, ਆਉਂਦੇ ਆ ਨਾ ਭਾਈ ਹੱਥ ਕੰਗਣ ਕੁਆਰ ਸੀ ਕਿਹਾ ਤੇ ਸਾਰਾ ਤੁਹਾਡੇ ਸਾਹਮਣੇ ਹੀ ਆ ਨਾ ਕੱਚਾ ਚਿੱਠਾ। ਨੀ ਕੁੜੀਏ ਆ ਦੁੱਧ ਨਾ ਲਿਆਈ, ਮਾਸਟਰ ਜਾਣ ਹੀ ਲੱਗਿਆ। ਸੁਣ ਵੀ ਅੰਮ੍ਰਿਤਸਰੀ ਆ, ਜੇ ਤੇਰੀ ਗੱਲ ਹੋਈ ਸੱਚੀ ਤਾਂ ਪਟਵਾਰੀ ਹੈ ਨੀ, ਜੇ ਹੋਈ ਝੂਠੀ ਤਾਂ ਤੂੰ ਹੈ। ਨਹੀਂ ਝੂਠੀ ਕਾਨੂੰ ਜੀ, ਇਹ ਹੁਣ ਇਹਦੇ ਛੇਤਰ ਪੈਣੇ ਜੇ ਤੁਹਾਨੂੰ ਮੈਂ ਦੱਸਾਂ। ਇਹ ਤਾਂ ਹੁਣ ਪੰਚਾਇਤ ਹੀ ਫੈਸਲਾ ਕਰੂਗੀ। ਇਹ ਤਾਂ ਹੈ, ਬਸ ਮੈਂ ਤਾਂ ਇੰਨੀ ਗੱਲ ਕਹਿਣੀ ਚਾਹੁੰਦਾ ਜੀ ਕਿ ਇਹ ਚਿੱਠੀ ਭੋਲੀ ਲਈ ਨਹੀਂ ਲਿਖੀ ਗਈ। ਉਸ ਮੁੱਦੇ ਤੇ ਵੀ ਆਉਣੇ ਆ, ਤੂੰ ਬਸ ਇੰਨਾ ਦੱਸ ਵੀ ਲਿਖਾਈ ਤੇਰੀ ਆ। ਹਾਂਜੀ ਲਿਖੀ ਮੇਰੀ ਹੈ ਜੀ। ਆ ਚੱਕ ਮੌਕਾ ਹੀ ਗੱਲ। ਬੇਬੇ ਜੀ, ਜਸਪਾਲ ਵੀਰੇ ਨੂੰ ਤਾਂ ਮੈਂ ਵੀਰਾ ਕਹਿੰਦੀ ਆ, ਨਾਲੇ ਇਹਨਾਂ ਦਾ ਵਿਆਹ ਤਾਂ ਹਰਮਨ ਨਾਲ ਹੋਣ ਵਾਲਾ ਹੈ। ਹਾਂਜੀ ਹਾਂਜੀ ਜੀ, ਇਹ ਜਸਪਾਲ ਹੋਣਾ ਨੂੰ ਫਸਾਉਣ ਦੀ ਕੋਈ ਚਾਲ ਆ। ਤੁਸੀਂ ਚੁੱਪ ਕਰੋ ਕੁੜੀਓ, ਪੰਚਾਇਤ ਦੇ ਫੈਸਲਿਆਂ 'ਚ ਕੁੜੀਆਂ ਨਹੀਂ ਬੋਲਦੀਆਂ ਹੁੰਦੀਆਂ। ਚੁੱਪ ਕਰ ਜਾ ਪੁੱਤ, ਤੂੰ ਨਾ ਬੋਲ। ਕਰ ਗਿਆ ਫਿਰ ਯਾਰ ਮਾਰ, ਇੱਥੇ ਰੱਖਿਆ ਸੀ ਤੈਨੂੰ ਇੱਥੇ, ਬਾਕੀ ਗੱਲਾਂ ਦੀਆਂ ਗੱਲਾਂ, ਬੈਟਰ ਲਾ ਮੇਰੀ। ਯਾਰ ਤੂੰ ਨਾ ਮੇਰੇ ਤੋਂ ਜੁੱਤੀਆਂ ਖਾ ਲਈ, ਬੰਦਿਆਂ ਕੋਲ ਖੜ ਜਾ, ਨਾਲੇ ਬੈਲਟ ਮੇਰੀ ਹੈ। ਕਿਉਂ ਭਾਈ, ਇਹ ਗੱਲ ਸਹੀ ਹੈ ਕਿ ਤੁਹਾਡੀ ਕੁੜੀ ਦੇ ਵਿਆਹ ਦੀ ਗੱਲ ਇਸ ਮੁੰਡੇ ਨਾਲ ਚੱਲ ਰਹੀ ਹੈ? ਹਾਂਜੀ ਤਾਏ ਜੀ, ਗੱਲ ਤਾਂ ਚੱਲਦੀ ਹੈ ਜੀ, ਪਰ ਇਹ ਮੁੰਡਾ ਐਡੀ ਵੱਡੀ ਗਲਤੀ ਨਹੀਂ ਕਰ ਸਕਦਾ, ਐਡੇ ਉੱਚੇ ਖਾਨਦਾਨ ਦਾ ਹੈ। ਤੇ ਲਓ ਜੀ, ਵੱਡੇ ਖਾਨਦਾਨ ਵਾਲੇ ਇਹੋ ਜਿਹੀਆਂ ਕਰਤੂਤਾਂ ਕਰਦੇ ਹੁੰਦੇ ਨੇ, ਗਰੀਬ ਬੰਦਾ ਤੇ ਆਪਣੀ ਵਹੁਟੀ ਵੱਲ ਦੇਖਣ ਲੱਗਾ, 100 ਵਾਰੀ ਸੋਚਦਾ ਵੀ ਦੇਖਾਂਗੇ ਨਾ। ਇਸੇ ਖਾਨਦਾਨ ਦੀਆਂ ਸਿਫਤਾਂ ਕਰਦਾ ਸਨ, ਲੈ ਚੜ੍ਹਦਾ ਚੰਦ। ਯਾਰ ਵਿਚਾਰ ਨਾਲ ਹੀ ਗੱਲ ਹੈ ਬਈ, ਹਲੇ ਤਾਂ ਇਹ ਸਰਪੰਚਨੀ ਦੀ ਪੋਤੀ ਹੈ, ਜੇ ਹੋਰ ਕਰਦੀ ਹੁੰਦੀ ਪਤਾ ਨਹੀਂ ਇਹਨੇ ਕੀ ਕੁਛ ਕਰ ਦੇਣਾ ਸੀ। ਪੱਕੀ ਗੱਲ ਹੈ ਤਾਂ ਮੁੱਦਾ ਉੱਠ ਖੜਾ, ਜੇ ਵਿਚਾਰੀ ਹੈ ਕਿਤੇ ਗਰੀਬ ਕਰਦੀ ਹੁੰਦੀ ਤਾਂ ਪਾਪੀ ਪਤਾ ਨਹੀਂ ਕੀ ਕੁਛ ਕਰਦਾ ਉਹਦੇ ਨਾਲ। ਵੇਖੋ ਜੀ, ਮੈਂ ਬੇਨਤੀ ਕਰਾਂਗਾ, ਕਸੂਰਵਾਰ ਨੂੰ ਸਜ਼ਾ ਮਿਲਣੀ ਚਾਹੀਦੀ ਆ, ਫਿਰ ਭਾਵੇਂ ਉਹ ਪਟਵਾਰੀ ਕਿਉਂ ਨਾ ਹੋਵੇ। ਹਾਂ ਤੂੰ ਦੱਸ ਦੇ ਉਹਨਾਂ ਨੂੰ, ਆਹੀ ਗੱਲ ਹੈ। ਸਜ਼ਾ ਤਾਂ ਮਿਲੂਗੀ, ਜ਼ਰੂਰ ਮਿਲੂਗੀ। ਜੀ ਆ ਬੱਚਾ ਕੁਛ ਕਹਿਣਾ ਚਾਹੁੰਦਾ, ਕੋਈ ਫੈਸਲਾ ਲੈਣ ਤੋਂ ਪਹਿਲਾਂ
ਇਹਦੀ ਗੱਲ ਜ਼ਰੂਰ ਸੁਣ ਲਓ। ਬੋਲ ਪੁੱਤ। ਮਟਰ ਜੀ ਨੇ ਜਦੋਂ ਸਾਨੂੰ ਕੁੱਟਣਾ ਜਾਂ ਕੰਨ ਫੜਾਉਣੇ ਹੋਣ ਨਾ, ਇਹ ਆਪਣੇ ਸੱਜੇ ਹੱਥ ਦੀ ਚੀਚੀ ਦੇ ਨੋ ਨਾਲ ਅੱਖਰ ਰਗੜ ਕੇ ਗਲਤ ਅੱਖਰ ਲਿਖ ਦਿੰਦੇ ਨੇ। ਅਜੇ ਵੀ ਦੇਖ ਲਓ ਇਹਨਾਂ ਦੀ ਸੱਜੇ ਹੱਥ ਦੀ ਚੀਚੀ ਦਾ ਨੋ ਵਧਿਆ ਆਇਆ ਹੈ। ਬਕਵਾਸ ਕਰ ਰਹੇ। ਜਾ ਦੇ। ਹਾਂਜੀ। ਵਧਿਆ ਹੋਇਆ ਜੀ। ਆ ਚਿੱਠੀ ਚ ਵੀ ਜੀ ਅੱਖਰ ਖੁਰਚ ਕੇ ਭੋਲੀ ਲਿਖਿਆ ਹੋਇਆ। ਦਰਅਸਲ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਮੇਰੀ ਨਾ ਸੱਜੇ ਹੱਥ ਦੀ ਚੀਚੀ ਬਹੁਤ ਬਦਤਮੀਜ਼ ਹੈ। ਇਹ ਤਾਂ ਜਦੋਂ ਜੀ ਕਰਦਾ ਕਿਤੇ ਨਾ ਕਿਤੇ ਕੁਛ ਖੁਰਚਣ ਲੱਗ ਪੈਂਦੀ ਹੈ ਅਤੇ ਮੈਨੂੰ ਫਿਰ ਉੱਤੇ ਕੁਛ ਨਾ ਕੁਛ ਲਿਖਣਾ ਪੈ ਜਾਂਦਾ। ਵੇਖੋ ਮੈਂ ਪੂਰੀ ਪੰਚਾਇਤ ਕੋਲੋਂ ਆਪਣੀ ਇਹ ਚੀਚੀ ਦੀ ਤਰਫੋਂ ਮਾਫ਼ੀ ਮੰਗਦਾ ਜੀ। ਬਕਵਾਸ ਕਰ ਮਾਸਟਰ, ਜੇ ਭੁੱਲ ਕੇ ਵੀ ਇਸ ਪਿੰਡ 'ਚ ਪੈਰ ਪਾਏ ਨਾ ਮੈਂ ਤੇਰੇ ਗਿੱਟੇ ਛੰਗ ਦੂੰਗੀ। ਨਹੀਂ ਵੇਖੋ ਜੀ ਮੈਂ ਸਰਕਾਰੀ ਸਕੂਲ ਮਾਸਟਰ ਹਾਂ ਤੇ ਸਕੂਲ ਤੇ ਮੈਨੂੰ ਆਉਣਾ ਪੈਣਾ, ਮੈਂ ਟੈਲੀਫੋਨ ਤੇ ਥੋੜਾ ਬੱਚੇ ਪੜਾ ਸਕਣਾ। ਠੀਕ ਹੈ, ਸਕੂਲ 'ਚ ਆਈ ਪਿੰਡ 'ਚ ਨਾ ਆਈ। ਵੇਖੋ ਪੰਚਾਇਤ ਸਰਕਾਰੀ ਮਾਮਲਿਆਂ 'ਚ ਦਖਲ ਬਿਲਕੁਲ ਨਹੀਂ ਦੇ ਸਕਦੀ। ਸਕੂਲ ਤੇ ਮੈਂ ਆਵਾਂਗਾ ਜੀ। ਫਿਰ ਸਕੂਲ 'ਚ ਪੈਰ ਧਰੀ ਪਿੰਡ 'ਚ ਪੈਰ ਨਾ ਧਰੀ। ਓਏ ਜੀ ਨਾ ਕਰ। ਅੱਛਾ ਇਹ ਫੈਸਲਾ ਫਿਰ ਮਤਲਬ ਅੱਜ ਤੋਂ ਲਾਗੂ ਹੋ ਗਿਆ ਜੀ? ਅੱਜ ਤੋਂ ਨਹੀਂ, ਹੁਣੇ ਤੋਂ। ਆ ਬਸ, ਹਾਂਜੀ ਹਾਂਜੀ ਮੈਂ ਚੱਲਾਂ, ਮੇਰਾ ਮੋਟਰਸਾਈਕਲ ਤੇ ਮੈਂ ਚੱਲਿਆ ਜੀ। ਪਿੱਛੇ ਹੋ ਜਾ ਯਾਰ, ਵੀ ਰਾਸ ਨਹੀਂ ਖੜੇ ਹੋਈ ਜਾਂਦਾ। ਹਾਂ ਕਰ, ਫੈਸਲਾ ਬਹੁਤ ਵਧੀਆ ਕੀਤਾ। ਸਾਰੇ ਪਿੰਡ ਵਾਲੇ ਸੁਣ ਲਓ, ਇਹ ਬੰਦਾ ਪਿੰਡ ਦੀ ਜੂਝ ਨਹੀਂ ਬਣਨਾ ਚਾਹੀਦਾ। ਹਾਂਜੀ, ਅਸੂਲ ਤੇ ਫਿਰ ਅਸੂਲ ਹੀ ਹੁੰਦੇ ਆ ਨਾ। ਮਾਟਰ ਜੀ ਲਾਂਘਾ ਹੋ। ਉਹ ਤੂੰ ਹੀ ਆ ਜਾ ਭਰਾਵਾ, ਇੱਥੋਂ ਤਰਖੇੜੀ ਪਿੰਡ ਦੀ ਜੂਹ ਸ਼ੁਰੂ ਹੁੰਦੀ ਹੈ, ਕਿਤੇ ਉੱਥੇ ਜਾ ਕੇ ਮੇਰਾ ਪੈਰ ਲੱਗ ਗਿਆ ਤੇ ਹੋਰ ਨਾ ਕਿਤੇ ਗਾਟਾ ਹੀ ਲਾ ਦੇਣ ਮਾਸਟਰ ਹੋਣਾ ਦਾ। ਪਿੱਛੇ ਜੋ ਆ ਜਾ ਆ ਜਾ, ਚਲੋ ਆਦੀ ਹੋ ਗਈ ਯਾਰ। ਵੈ ਕਿੱਥੇ ਪਿੰਡ ਵਾਲਿਆਂ ਤੇ ਮੈਂ ਨਹੀਂ ਪੈਰ ਲੱਗਣ ਦਿੰਦਾ ਹੁੰਦਾ ਤੇ ਕਿੱਥੇ ਪਿੰਡ ਵਾਲਿਆਂ ਮੇਰੇ ਪੈਰ ਚਕਾ ਛੜੇ। ਪਰ ਮਾਸਟਰ ਜੀ 500 ਰੁਪਈਆ ਥੋੜਾ ਨਹੀਂ? ਮੈਂ ਤੇਰੇ ਕੰਨਾਂ ਤੇ ਛੱਡਣੀ ਆ ਤੇਰੇ, ਤੈਨੂੰ ਦੱਸਾਂ ਹਾਂ ਤੇਰੇ ਵਰਗੇ ਤੇ ਮੈਂ ਮੋਟਰਸਾਈਕਲ ਧੋਣ ਨੂੰ ਨਾ ਦਾਂ, ਤੈਨੂੰ ਚਲਾਉਣ ਨੂੰ ਦੇ ਦਿੱਤਾ ਮੈਂ। ਹਾਂ ਕੰਮ ਹੀ ਕੀ ਹੈ ਤੇਰਾ? ਬਸ ਇਹੋ ਹੀ ਨਾ ਵੀ ਮੇਰੇ ਪੈਰ ਨਹੀਂ ਪੁੰਜੇ ਲੱਗਣ ਦੇਣੇ। ਉਹ ਪਰ ਸਕੂਲ ਕੌਣ ਖੋਲੂਗਾ? ਛਾਪਾ ਪੈ ਗਿਆ ਨਾ, ਮੇਰੀ ਨੌਕਰੀ ਗਈ। ਕਿਤੇ ਨਹੀਂ ਜਾਂਦੀ ਨੌਕਰੀ ਤੇਰੀ। ਦਿਓ ਘਰ ਸਵੇਰੇ 3 ਕਿਲੋ ਦੁੱਧ ਪਾ ਕੇ ਆਉਣਾ ਮੈਂ, ਤੋਕੜ ਮਹੀਂ ਦਾ, ਉਹ ਵੀ ਮੁਫਤ। ਠੀਕ ਹੈ ਮਾਸਟਰ ਜੀ, ਤੇ 1 ਕਿਲੋ ਦੁੱਧ ਮੇਰਾ ਵੀ ਪਾ ਦਿਓ। ਚਲ ਅਸੀਂ 1 ਕਿਲੋ ਪਾਣੀ ਹੋਰ ਪਾ ਛੜਿਆ ਕਰਾਂਗੇ ਇਹਦੇ 'ਚ, ਉਹ 1 ਕਿਲੋ ਤੇਰਾ। ਪੱਕਾ ਮਾਸਟਰ ਜੀ? ਬਿੱਟੂ ਦਾ ਫੈਸਲਾ ਮੈਂ ਕਰਾਇਆ, ਜ਼ਿੰਮੇਵਾਰੀ ਲੈਣੀ ਪੈਂਦੀ ਹੈ ਯਾਰ, ਫਿਰ ਵੀ ਮੋਤਬਰ ਬੰਦਾ। ਕੀ ਹਾਲ ਆ ਲਾਲਾ? ਵਧੀਆ। ਮਾਟਰਾ ਕਿਉਂ ਔਖਾ ਹੋਈ ਜਾਣਾ, ਥੱਲੇ ਪੈਰ ਲਾ ਲਾ। ਗੰਡਾਸਾ ਭਾਂ ਗਿੱਟੇ ਦੇ ਪਰ ਜਾਊ ਦੌਲਤਾ। ਔਰ ਤੂੰ ਦੋਨੋਂ ਗਿੱਟੇ ਜੋੜ ਕੇ ਮਾਰੀ, ਇਹ ਤਾਂ ਜਾਊਗਾ ਗਜਾ ਨੂੰ ਚੀਰਦਾ। ਉਹ ਹੀ ਰਿਹਾ, ਔਰ ਲਾਂਤਾ ਤੇਰੇ, ਤੂੰ ਵੀ ਪਿੰਡ ਵਾਲਿਆਂ ਨਾਲ ਰਲ ਗਿਆ। ਮਾਟਰ ਜੀ ਯਾਰੀ ਆਪਣੀ ਜਗ੍ਹਾ, ਪਿੰਡ ਦੀ ਜ਼ਿੰਮੇਵਾਰੀ ਆਪਣੀ ਜਗ੍ਹਾ। ਹੀਰਾ ਸਿਉਂ ਤਾਂ ਪਿੰਡ ਦੇ ਨਾਲ। ਕੋਈ ਨਾ, ਸਾਨੂੰ ਵੀ ਲੋੜ ਨਹੀਂ ਪੈਰ ਥੱਲੇ ਲਾਉਣ ਦੀ, ਅਸੀਂ ਡਰਾਈਵਰ ਰੱਖ ਲਿਆ। ਉਹ ਮਾਸਟਰਾ, ਤੇਰੇ ਦੁੱਧ 'ਚ ਅੱਜ ਕੱਲ੍ਹ ਫੈਟ ਬਹੁਤ ਘੱਟ ਆਉਂਦੀ ਹੈ। ਦੌਲਤ ਰਾਮਾ, ਤੇਰੇ 'ਚ ਫੈਟ ਬੜੀ, ਵਿੱਚ ਬਹਿ ਜਾ ਕਰ ਦੁੱਧ ਦੇ। ਉਹ ਮਾਸਟਰ ਜੀ ਆ ਗਏ। ਮਾਸਟਰ ਜੀ ਉਤਰੋ। ਮਾਸਟਰ ਜੀ, ਇਹ ਬਾਂਦਰ ਜੇ ਮੇਰੇ ਵੱਲ ਵੇਖ ਕੇ ਸੰਦੇ ਕਿ ਤੁਹਾਡੇ ਵੱਲ? ਪਤਾ ਨਹੀਂ ਯਾਰ, ਕੁੜੀ ਸੌਰੀ ਗਈ ਤੇ ਗਈ, ਇੱਜ਼ਤ ਵੀ ਗਈ। ਓਏ ਓ ਤੂੰ ਸਰ, ਆ ਖੁੱਤੀ ਤੂੰ ਪੱਟੀ ਆ, ਤੂੰ ਪੱਟੀ ਆ। ਹਾਂ ਬਈ ਪਟਵਾਰੀ, ਹਾਂ ਤੇਰੀ ਵੀ ਨਿਕਲ ਆਈ ਲਾਟਰੀ। ਹਾਂ, ਜਿਵੇਂ ਤੇਰਾ ਤੀਰ ਕੱਦੂ ਚ ਵੱਜ ਗਿਆ। ਪਰ ਤੂੰ ਅੱਜ ਕਿੱਧਰ ਟੁਕਣਾ? ਮੈਂ ਇਸੇ ਪਿੰਡ ਜੰਜ ਘਰ ਚ। ਜੰਜ ਘਰ? ਉਹ ਮੇਰੇ ਨਾਲ ਮਖੌਲ ਜੇ ਨਾ ਕਰ, ਇੱਥੇ ਖੜੇ ਖੜੇ ਦਾ ਇੰਤਕਾਲ ਕਰ ਦੂ ਮੈਂ।
ਮਖੌਲ ਨੂੰ ਤੂੰ ਮੇਰੀ ਸਾਲੀ ਲੱਗਣਾ ਵਾ ਮੈਂ ਮੁਰਗਾ ਬਣਾ ਕੇ ਪਿਛਵਾੜਾ ਕੁੱਟੂ ਜੰਜ ਕਰਦਾ ਆਪਾਂ ਟੁਕਣਾ ਅੱਜ ਉਹ ਵਿਆਂਦਰੋ ਕਿਉਂ ਲੜੀ ਜਾਂਦੇ ਹੋ ਆਪਸ ਵਿੱਚ ਤਰਖੇੜੀ ਜੰਜ ਘਰ ਚ ਦੋ ਕੁੜੀਆਂ ਦੇ ਵਿਆਹ ਨੇ ਚੰਗਾ ਕੀਤਾ ਪਾਉ ਤਾਂ ਛੜੇ ਆਈ ਨਹੀਂ ਤਾਂ ਇੱਥੇ ਤੇ ਬਰਾਤਾਂ ਦੇ ਸਿਰ ਪਾੜ ਜਾਣੇ ਸੀ ਅੱਜ ਬੋਲਾ ਫਿਰ ਮਾਸਟਰ ਆਪਾਂ ਤਾਂ ਸਾਡੂ ਸਾਡੂ ਹੋਏ ਚਲੋ ਬਈ ਚੱਕ ਦੋ ਫੱਟੇ थाल च 1100 रुपया तरो एक खाएगी मेरे को कर दी की चुई जी दे दांगे तेनु 1100 भी फड़ा इधर कैंची और जीजा कट्टो लहत हो गई जीजा ते मैं ही और कौन है जीजा ओ जे तू चीजा है ता मैं इथे सेरा गाणा है तू भावे सेरा गा ते भावे कीरने पा हरमन नु व्याहुण मैं ही आया ओ मास्टरा मैं ढा के कुट्टू जे पकाई मारी ता हरमन दा व्याह जेड़ा ओ पटवारी भरपूर सिंह नाल होना ओ जोगा तू इन्ने जोगा नहीं आउणा रिक्शियां ते बराबरी पटवारी दे नाल मेरी मत वची मैं तेरी बराबरी करावा पटवारी 10 पास मैं बीए बीएड की थी यार ओ तेरे महीने दी तनखा मैं एक घंटे च कमा लेना आहो बड्डा मास्टर दिस दिया कमाई आ वेख ऊपरली कमाई दे नोट आ वेखो जी हक लाल दी कमाई दे दसा दसा दे हुंदे जे नाल गल सुनो जे तुही एहो कड़ी घोलनी सी ते मेनू को स्नेहा कल्या सी तुही तैनू स्नेहा किने भेजे ओए आ कुदू जा खलोता जेड़ा बोलदा नहीं ओ कुआं बन के खलोता हुण हां मेनू हरमन ने मेरी भतीजी ने खुद किया के डाके मेरे ब्याह दा स्नेहा दे दियो ओए बेलड़ा ओए क्रम चौधरी निकम्मिया सारे पिंड दी नजायज जिम्मेवारी ना चक्या कर ओए हरमन ने मेनू कहा सी आप दे सगे चाचे नू अच्छा लेखा ला गया माइटा कोई नहीं अगे तो ख्याल रखूंगा शाल रख दे ते लगदा मैं चपेड़ मारनी तेरे मुंह ते मैं की करा हुण तू चल ठंडे ठंडे स्कूल नाले कानू छुट्टी मारनी आ हले दूजा पीड ते चलदा होऊ मैं फिर मोड़ा ही रिश्का चुप कर जा मेरे को चपेड़ ना खाई चोर नालो पांड काली वेखो सरदार जी मेहनत वाली गल है मेरी साक्स कीरी सारी नाल आई है एक करी मेरे नाल ब्याह कर दो हरमन दे तुसीं हफ्ते बाद भावें तलाक लै लियो खर्चा तेरी मैं मजाल दी टुटे शतरंगू वधदा जाना धौण दा मणका तोड़ दूं तेरा मैं लो फिर वेखो मजाल दा जलवा चल सारथी हां जी ए रिक्शा अंदर जय श्री राम ਸੁਣੋ ਏ ਸਾਡੀ ਹਰਮਨ ਦਾ ਵਿਆਹ ਹੋ ਰਿਹਾ ਪਟਵਾਰੀ ਭਰਪੂਰ ਸਿੰਘ ਨਾਲ ਓਏ ਮਾਸਟਰਾ ਕੋਈ ਇਤਰਾਜ਼ ਨਹੀਂ ਮੈਨੂੰ ਕਾਹਦਾ ਇਤਰਾਜ਼ ਹੈ ਜੀ ਜਿੱਦਾਂ ਤੁਸੀਂ ਕਹੋ ਬਸ ਇਹ ਵੀ ਮੈਂ ਤੇ ਦਿਹਾੜੀ ਵੀ ਭੰਨੀ ਆਈ ਦੀ ਤੇ ਮੈਂ ਤੇ ਟਿਫਨ ਵੀ ਨਹੀਂ ਲਿਆਂਦਾ ਜੀ ਬਸ ਰੋਟੀ ਲੱਗ ਲਏ ਤੇ ਮੈਂ ਛੱਕ ਕੇ ਨਿਕਲਣਾ ਜੀ ਫਿਰ ਵਧਾਈਆਂ ਜੀ ਚੱਲ ਕੋਈ ਨਾ ਦਿਲ ਛੋਟਾ ਨਾ ਕਰ ਮਾਸਟਰਾ ਮੇਰਾ ਸਰਵਾਲ ਹੀ ਸਹੀ ਰੋਟੀ ਰੋਟੀ ਖਾ ਕੇ ਜਾਈ ਅੱਛੀ ਤਰ੍ਹਾਂ ਹੈ ਬਾਅਦ ਚ ਮਿਠਾਈ ਵੀ ਲਿਆਓ ਕੋ ਪਾ ਕੇ ਓਏ ਮੈਨੂੰ ਚਲਾਉਣ ਨਹੀਂ ਆਉਂਦੀ ਦੇਖ ਲਓ ਪਰੇਟ ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਹੋਣ ਦਿੰਦਾ ਇਹਦੀ ਗਰਦਾਰੀ ਤਾਂ ਹੁਣ ਮੇਰੇ ਨਾਲ ਹੀ ਚੜੂ ਓ ਪਟਵਾਰੀਆ ਮੈਨੂੰ ਲੱਗਦਾ ਤੇਰਾ ਇੰਤਕਾਲ ਨਾ ਚੜ ਜੇ ਕਿਤੇ ਮੁੜਿਆ ਹੁਣ ਕੇ ਹਰਮਨ ਕੋਲੋਂ ਰਖੜੀ ਬਣਾ ਕੇ ਮੁੜਨਾ ਹੀ ਮਾਸਟਰਾ ਜਿਵੇਂ ਦੇ ਇੱਥੇ ਹਾਲਾਤ ਚੱਲ ਰਹੇ ਆ ਮੈਨੂੰ ਪੂਰਾ ਭਰੋਸਾ ਨਹੀਂ ਵੀ ਇਹਦੇ 'ਚ ਗੋਲੀ ਵੀ ਹੈ ਕੋਈ ਨਹੀਂ ਅੱਜ ਤੈਨੂੰ ਠੋਕ ਦਿੰਦਾ ਮੈਂ ਮੇਰੇ ਤੇ ਕਾਹਨੂੰ ਗੋਲੀ ਖਰਾਬ ਕਰਨ ਡਿਆ ਮੈਂ ਤੇ 20 ਮਿੰਟ ਪਹਿਲਾਂ ਬੇਇੱਜ਼ਤੀ ਨਾਲ ਹੀ ਮਰ ਗਿਆ ਹਾਂ ਢੀਠ ਹੋਇਆ ਰੋਟੀ ਖਾਣ ਡਿਆ ਮੈਂ ਰੋਟੀ ਸਵਾਦ ਹੀ ਆ ਜਾ ਮੈਂ ਮਾਰ ਦੂੰ ਤੈਨੂੰ ਇਹਦਾ ਲੌਕ ਖੋਲ ਲੈ ਕਿੱਥੋਂ ਖੁੱਲੂ ਮੈਂ ਦੱਸਣਾ ਤੈਨੂੰ ਓ ਯਾਰ ਇੱਧਰ ਫੜਾ ਇਹਦਾ ਲੌਕ ਨਾ ਜਿਨ੍ਹਾਂ ਦੀ ਹੈਗੀ ਆਪੇ ਖੋਲ ਲੈਣਗੇ ਲਓ ਜੀ ਤੁਹਾਡੀ ਅਮਾਨਤ ਹੈ ਜੀ ਚਲੋ ਆਪਾਂ ਚੱਲੀਏ ਮਾਸਟਰ ਕੀ ਕਰ ਰਿਹਾ ਤੂੰ ਯਾਰ ਉਹ ਯਾਰ ਦੋਵੇਂ ਬਰੰਗ ਮੋੜਨ ਲੱਗੇ ਆ ਉਸ ਹਿਸਾਬ ਨਾਲ ਵੀ ਆਪਾਂ ਸਾਂਢੂ ਹੀ ਹੋਏ ਆ ਜਾ ਆ ਜਾ ਆ ਜਾ ਹਰਮਨ ਬਸ ਸ਼ਾਮ ਨੂੰ ਲਾਉਣੀ ਕਿਹੜੀ ਸਾਲੀ ਬੋਤਲ ਵਿਆਹ ਦੀ ਖੁਸ਼ੀ ਪੀਣ ਨੂੰ ਲਿਆਂਦੀ ਸੀ ਇਹ ਨਹੀਂ ਪਤਾ ਵੀ ਸਾਲੀ ਕੁੱਤੇ ਖਾਣੀ ਤੋਂ ਪੀਣੀ ਪੈਣੀ ਉਹ ਕੋਈ ਨਾ
ਇਹ ਬੋਤਲਾਂ ਆਪਾਂ ਉਸ ਅਫਸਰ ਦੇ ਖਾਤੇ 'ਚ ਪਾ ਦਾਂਗੇ ਤਾਂ ਕੂੰ ਜਰਗੀ ਮਾਸਟਰ ਨੀ ਸਾਡੇ ਹੱਥਾਂ 'ਚ ਖੋ ਕੇ ਲੈ ਗਿਆ ਹੋਵੇ। ਇਹਨੂੰ ਕਹਿੰਦੇ ਆ ਲਿਖੀਆਂ ਲਿਖਦੀਆਂ ਆਪਣੇ ਤਾਂ ਦਿਲ ਚ ਭਾਂਬੜ ਮੱਚ ਰਹੇ ਨੇ, ਮੈਂ ਤਾਂ ਸ਼ਗਨ ਨੀ ਪੈਣਾ, ਮੈਂ ਤਾਂ ਕਲੇਸ਼ ਹੀ ਪਾਊ। ਉਤੋਂ ਪਤੰਦਰ ਉਹ ਅਫਸਰ, ਪਤੰਦਰ ਨੇ ਐਡੀਆਂ ਐਡੀਆਂ ਗਜ ਗਜ ਦੀਆਂ ਮੁੱਛਾਂ ਰੱਖ ਛੱਡੀਆਂ। ਉਹਨੂੰ ਪੁੱਛਣ ਵਾਲਾ ਹੋਵੇ ਵੀ ਐਡੀਆਂ ਮੁੱਛਾਂ ਰੱਖੀਆਂ ਤੂੰ ਤੇ ਡੋਲੂ ਟੰਗਣਿਆ। ਵੈਸੇ ਤੈਨੂੰ ਇੱਕ ਗੱਲ ਦੱਸਾਂ, ਹਾਂ ਉਹ ਅਫਸਰ ਹੈ ਬੜਾ ਅਵੇੜਾ, ਅੜਬ ਬੜਾ, ਆਪਣੀ ਹਰਮਨ ਨੇ ਨਾ ਉਹਨੇ 6 ਮਹੀਨੇ ਤੋਂ ਵੱਧ ਨੀ ਕੱਟਣੇ। ਸੱਚੀ ਇਹ ਤਲਾਕ ਹੋਣਾ ਤੇ ਵੱਟਦਾ ਹੀ ਪਿਆ ਸਮਝ ਤੂੰ। ਪਟਵਾਰੀ ਬਣਦੀ ਆ।